ਹੈਲੋ एवरीवन स्वागत है आप सब ਦਾ ਸਾਡੇ YouTube ਚੈਨਲ ਤੇ। ਪੰਜਾਬ ਵਾਕਫ ਬੋਰਡ ਵੱਲੋਂ ਟਾਈਪਿੰਗ ਟੈਸਟ ਲਿਆ ਜਾਣਾ ਹੈ ਕਲਰਕ ਦੀ ਅਸਾਮੀ ਵਾਸਤੇ। ਜਿਹੜਾ ਟਾਈਪਿੰਗ ਟੈਸਟ ਹੈ ਇਹ ਪੰਜਾਬੀ ਐਂਡ ਇੰਗਲਿਸ਼ ਦੋਨੋਂ ਲੈਂਗੁਏਜਸ ਦਾ ਲਿਆ ਜਾਣਾ ਹੈ। ਸੋ ਜੇਕਰ ਤੁਹਾਡੀ ਸਪੀਡ ਜੋ ਹੈ ਉਹ 30 ਵਰਡ ਪਰ ਮਿੰਟ ਹੈ ਤਾਂ ਤੁਸੀਂ ਇਸ ਟਾਈਪਿੰਗ ਟੈਸਟ ਨੂੰ ਦੇ ਕੇ ਇਹਨੂੰ ਕਲੀਅਰ ਕਰ ਸਕਦੇ ਹੋ। ਇਹ ਜਿਹੜੀ ਸਪੀਡ ਇਹਨਾਂ ਨੇ 30+ ਵਰਡ ਪਰ ਮਿੰਟ ਮੰਗੀ ਗਈ ਸੀ। ਸੋ ਜੇਕਰ ਤੁਸੀਂ ਐਗਜ਼ਾਮ ਦੇਣਾ ਹੈ ਉਹਦੇ ਲਈ ਇਹ ਜਿਹੜਾ ਐਗਜ਼ਾਮ ਹੈਗਾ ਇਹ 24 ਫਰਵਰੀ 2023 ਨੂੰ ਕੰਡਕਟ ਕੀਤਾ ਜਾਵੇਗਾ। ਐਂਡ ਉਹਦੇ ਲਈ ਤੁਸੀਂ ਆਪਣੇ ਐਡਮਿਟ ਕਾਰਡ ਜਿਹੜੇ ਹੈਗੇ ਨੇ ਉਹ ਲੌਗਇਨ ਕਰਕੇ ਆਪਣੀ ਲੌਗਇਨ ਆਈਡੀ ਦੇ ਵਿੱਚ ਜਾ ਕੇ ਪਾਸਵਰਡ ਲਗਾ ਕੇ ਚੈੱਕ ਕਰ ਸਕਦੇ ਹੋ। ਐਂਡ ਇਸ ਤੋਂ ਇਲਾਵਾ ਤੁਸੀਂ ਆਪਣੀ ਜਿਹੜੀ ਈਮੇਲ ਬਾਕਸ ਹੈ ਉਹ ਵੀ ਚੈੱਕ ਕਰ ਲੈਣੀ ਹੈ, ਉਹਦੇ ਵਿੱਚ ਵੀ ਤੁਹਾਨੂੰ ਕੋਈ ਨਾ ਕੋਈ ਈਮੇਲ ਜ਼ਰੂਰ ਆਇਆ ਹੋਵੇਗਾ। ਸੋ ਜਿਹੜੀ ਲਿਸਟ ਹੈ ਉਹ ਆਊਟ ਕਰ ਦਿੱਤੀ ਗਈ ਹੈ ਪੰਜਾਬ ਵਾਕਫ ਬੋਰਡ ਵੱਲੋਂ ਟਾਈਪਿੰਗ ਟੈਸਟ ਦੇ ਲਈ ਕਿਹੜੇ ਕੈਂਡੀਡੇਟਸ ਬੁਲਾਏ ਗਏ ਨੇ। ਠੀਕ ਹੈ ਜੀ, ਅਤੇ ਤੁਸੀਂ ਆਪਣਾ ਨੇਮ ਜੋ ਹੈਗਾ ਉਹ ਚੈੱਕ ਕਰ ਸਕਦੇ ਹੋ। ਇਹ ਪੂਰੀ ਦੀ ਪੂਰੀ ਲਿਸਟ ਜੋ ਹੈਗੀ ਇਹਨਾਂ ਦੀ ਓਫੀਸ਼ੀਅਲ ਸਾਈਟ 'ਤੇ ਵੀ ਅਵੇਲੇਬਲ ਹੈ, ਨਾਲ ਹੀ ਨਾਲ ਸਾਡੇ ਟੈਲੀਗ੍ਰਾਮ ਚੈਨਲ 'ਤੇ ਵੀ ਤੁਹਾਨੂੰ ਇਹ ਜਿਹੜੀ PDF ਹੈ ਇਹ ਮਿਲ ਜਾਏਗੀ। ਐਂਡ ਜਿਹੜਾ ਐਗਜ਼ਾਮ ਸੀਗਾ ਇਹ ਐਗਜ਼ਾਮ 2020 ਨੂੰ ਆਊਟ ਕੀਤਾ ਗਿਆ ਸੀ ਐਂਡ ਹੁਣ 2 ਸਾਲ ਬਾਅਦ ਇਹਦਾ ਟਾਈਪਿੰਗ ਟੈਸਟ ਜੋ ਹੈ ਉਹ ਲਿਆ ਜਾ ਰਿਹਾ ਹੈ। ਐਂਡ ਸੋ ਇਹਨਾਂ ਨੇ ਜਿਹੜੇ ਨੇ 70 ਬੱਚਿਆਂ ਨੂੰ ਟਾਈਪਿੰਗ ਟੈਸਟ ਵਾਸਤੇ ਬੁਲਾਇਆ ਹੈ, ਜਿਨ੍ਹਾਂ ਦਾ ਇੰਗਲਿਸ਼ ਐਂਡ ਪੰਜਾਬੀ ਦਾ ਟਾਈਪਿੰਗ ਟੈਸਟ ਹੋਏਗਾ। ਸੋ ਜੇਕਰ ਤੁਸੀਂ ਪੰਜਾਬ ਗੌਰਮੈਂਟ ਐਗਜ਼ਾਮਸ ਦੀ ਪ੍ਰੈਪਰੇਸ਼ਨ ਕਰ ਰਹੇ ਹੋ ਐਂਡ ਜਿੰਨੇ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਪਲੱਸ ਜਿੰਨੇ ਵੀ ਗੌਰਮੈਂਟ ਸੈਕਟਰ ਦੇ ਵਿੱਚ ਐਗਜ਼ਾਮਸ ਆਊਟ ਹੁੰਦੇ ਨੇ ਉਹਨਾਂ ਦੀ ਇਨਫੋਰਮੇਸ਼ਨ ਤੁਹਾਨੂੰ ਟਾਈਮ ਨਾਲ ਨਹੀਂ ਮਿਲ ਪਾਉਂਦੀ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਕਿ ਜਿਹੜਾ ਵੀ ਐਗਜ਼ਾਮ ਆਊਟ ਹੁੰਦਾ ਹੈ, ਚਾਹੇ ਉਹ ਪ੍ਰਾਈਵੇਟ ਵੈਕੈਂਸੀ ਕਿਉਂ ਨਾ ਹੋਵੇ ਜਾਂ ਗੌਰਮੈਂਟ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਵੈਕੈਂਸੀਆਂ ਆਊਟ ਹੁੰਦੀਆਂ ਨੇ, ਕਲਰਕ ਦੀਆਂ ਹੋ ਗਈਆਂ, ਟੀਚਰਸ ਦੀਆਂ ਹੋ ਗਈਆਂ, PN ਦੀਆਂ ਹੋ ਗਈਆਂ, ਚੌਕੀਦਾਰ ਦੀਆਂ, ਡਰਾਈਵਰਸ ਦੀਆਂ, ਇਸ ਤੋਂ ਇਲਾਵਾ PPSC ਸੀਨੀਅਰ ਅਸਿਸਟੈਂਟ ਅਤੇ ਬਹੁਤ ਸਾਰੀਆਂ ਵੈਕੈਂਸੀਜ਼ ਦੀ ਇਨਫੋਰਮੇਸ਼ਨ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।